Good morning student, my name is Harpreet Singh. I am a lecturer of Mechanical Engineering Department. ਸਾਡਾ ਸਬਜੈਕਟ ਚੱਲ ਰਿਹਾ ਮਸ਼ੀਨ ਡਿਜ਼ਾਈਨ। ਠੀਕ ਹੈ, ਅੱਜ ਆਪਾਂ ਨੈਕਸਟ ਕਰਾਂਗੇ ਮਕੈਨੀਕਲ ਪ੍ਰੋਪਰਟੀਜ਼ ਆਫ ਕੰਪੋਨੈਂਟ। ਠੀਕ ਹੈ, ਕੋਈ ਵੀ ਆਪਾਂ ਜਿਹੜੇ ਕੋਈ ਡਿਜ਼ਾਈਨ ਕਰਦੇ ਹਾਂ ਚੀਜ਼, ਉਹ ਤੋਂ ਪਹਿਲਾਂ ਆਪਾਂ ਉਹਦੀਆਂ ਪ੍ਰੋਪਰਟੀਜ਼ ਦੇਖਦੇ ਹਾਂ। ਠੀਕ ਹੈ, ਪ੍ਰੋਪਰਟੀਜ਼ ਹੁੰਦੀਆਂ ਕੀ ਉਹ 'ਚ ਸਟਰੈਂਥ ਆ, ਹਾਰਡਨੈਸ ਆ, ਕੋਈ ਵੀ ਕੰਪੋਨੈਂਟ ਤਿਆਰ ਕਰਨ ਤੋਂ ਪਹਿਲਾਂ। ਠੀਕ ਆ, ਕੀ ਹੁੰਦੀ ਮਕੈਨੀਕਲ ਪ੍ਰੋਪਰਟੀ? ਦ ਮਕੈਨੀਕਲ ਪ੍ਰੋਪਰਟੀ ਆਫ ਦ ਮੈਟਲ ਆਰ ਦੋਜ਼ ਵਿਚ ਆਰ ਕੰਸਰਨ ਵਿਦ ਦ ਐਬਿਲਿਟੀ ਆਫ ਦ ਮਟੀਰੀਅਲ ਟੂ ਰਜਿਸਟ ਡਿਫੋਰਮੇਸ਼ਨ। ਰਜਿਸਟ ਮਤਲਬ ਰੋਕਣਾ ਡਿਫੋਰਮੇਸ਼ਨ ਨੂੰ, ਐਂਡ ਲੋਡ। ਸਮ ਇੰਪੋਰਟੈਂਟ ਪ੍ਰੋਪਰਟੀਜ਼ ਵਿਚ ਪਲੇ ਐਨ ਇੰਪੋਰਟੈਂਟ ਰੋਲ ਵਾਈਲ ਡਿਜ਼ਾਈਨਿੰਗ ਏ ਕੰਪੋਨੈਂਟ ਆਰ ਡਿਸਕਸ ਬਿਲੋ। ਨੰਬਰ 1 ਇਜ਼ ਸਟਰੈਂਥ। ਸਟਰੈਂਥ ਕੀ ਹੁੰਦੀ ਹੈ? ਇਟ ਇਜ਼ ਡਿਫਾਈਨਡ ਐਜ਼ ਦ ਐਬਿਲਿਟੀ ਆਫ ਦ ਮਟੀਰੀਅਲ, ਐਬਿਲਿਟੀ ਆ ਮਟੀਰੀਅਲ ਦੀ ਟੂ ਵਿਦ ਸਟੈਂਡ ਵੇਰੀਅਸ ਫੋਰਸਿਸ। ਠੀਕ ਹੈ, ਉਹਦੇ ਉੱਪਰ ਕਿਹੜੀ ਫੋਰਸਿਸ ਲੱਗਦੀ ਹੈ ਅਤੇ ਉਹ ਸਟੈਂਡ ਰਹੇ। ਠੀਕ ਹੈ, ਯਾਨੀ ਕਿ ਉਹ 'ਚ ਉਹਨੂੰ ਬ੍ਰੇਕ ਨਾ ਹੋਵੇ। ਠੀਕ ਹੈ, ਫੋਰਸਿਸ ਟੂ ਵਿਚ ਇਟ ਸਬਜੈਕਟਿਡ ਡਿਊਰਿੰਗ ਏ ਟੈਸਟ ਔਰ ਇਨ ਸਰਵਿਸ। ਇਟ ਇਜ਼ ਯੂਜ਼ਲੀ ਡਿਫਾਈਨਡ ਐਜ਼ ਦ ਟੈਂਸਾਈਲ ਸਟਰੈਂਥ, ਕੰਪਰੈਸਿਵ ਸਟਰੈਂਥ ਐਂਡ ਸ਼ੇਅਰ ਸਟਰੈਂਥ। ਕਿਹੜੀਆਂ ਸਟਰੈਂਥ ਹੁੰਦੀਆਂ? ਇੱਕ ਟੈਂਸਾਈਲ ਹੁੰਦੀ ਆ, ਕੰਪਰੈਸਿਵ ਹੁੰਦੀ ਆ ਅਤੇ ਸ਼ੇਅਰ ਹੁੰਦੀ ਆ। ਟੈਂਸਾਈਲ ਕੀ ਹੁੰਦੀ ਆ? ਦੇਖੋ ਕੋਈ ਵੀ ਵਰਕ ਮਟੀਰੀਅਲ ਆ, ਠੀਕ ਹੈ, ਤੁਹਾਡੇ ਕੋਲ ਇੱਕ ਇੱਧਰ ਦੀ ਲੋਡ ਪ੍ਰੈਸ਼ਰ ਪੈ ਰਿਹਾ, ਇੱਕ ਇੱਧਰ ਪ੍ਰੈਸ਼ਰ ਪੈ ਰਿਹਾ। ਠੀਕ ਹੈ, ਓਪੋਜ਼ਿਟ। ਠੀਕ ਹੈ, ਇੱਕ ਇੱਧਰ ਨੂੰ ਪੈ ਰਿਹਾ, ਕਹਿੰਦੇ ਜਾਨੀ ਖਿੱਚ ਰਿਹਾ, ਇੱਕ ਇੱਧਰੋਂ ਖਿੱਚ ਰਿਹਾ, ਕਿੱਧਰੋਂ ਖਿੱਚ ਰਿਹਾ, ਉਹਨੂੰ ਕਹਿੰਦੇ ਆਪਾਂ ਟੈਂਸਾਈਲ ਫੋਰਸ। ਠੀਕ ਹੈ, ਕੰਪਰੈਸਿਵ ਕੀ ਹੁੰਦੀ ਆ? ਮਟੀਰੀਅਲ ਆ, ਇੱਧਰੋਂ ਪ੍ਰੈਸ਼ਰ ਪੈ ਰਿਹਾ, ਸਾਈਡ ਤੋਂ ਪ੍ਰੈਸ਼ਰ ਪੈ ਰਿਹਾ ਅਤੇ ਕੰਪਰੈਸ ਹੋ ਰਿਹਾ ਮਟੀਰੀਅਲ, ਉਹਨੂੰ ਆਪਾਂ ਕਹਿੰਦੇ ਹਾਂ ਕੰਪਰੈਸਿਵ ਫੋਰਸ, ਕੰਪਰੈਸਿਵ ਸਟਰੈਂਥ। ਠੀਕ ਹੈ, ਨੈਕਸਟ ਕੀ ਹੈ? ਸ਼ੇਅਰ ਸਟਰੈਂਥ। ਸ਼ੇਅਰ ਸਟਰੈਂਥ ਕੀ ਹੁੰਦੀ ਹੈ? ਮਟੀਰੀਅਲ ਆ, ਇੱਕ ਪ੍ਰੈਸ਼ਰ ਇੱਧਰੋਂ ਪੈ ਰਿਹਾ, ਇੱਕ ਪ੍ਰੈਸ਼ਰ ਇੱਧਰੋਂ ਪੈ ਰਿਹਾ, ਦੋਨਾਂ ਦੀ ਸਾਈਡ 'ਤੇ, ਇੱਕ ਉੱਪਰੋਂ ਇੱਧਰੋਂ ਪੈ ਰਿਹਾ, ਨੀਚੇ ਇੱਧਰੋਂ ਪੈ ਰਿਹਾ। ਠੀਕ ਹੈ, ਉਹਨੂੰ ਸ਼ੇਅਰ ਹਾਫ ਪੈ ਰਿਹਾ। ਠੀਕ ਹੈ, ਉਹਨੂੰ ਕਹਿੰਦੇ ਆਪਾਂ ਸ਼ੇਅਰ ਸਟਰੈਂਥ। ਠੀਕ ਹੈ, ਇਹ ਤੁਹਾਡੀ ਸਟਰੈਂਥ ਹੁੰਦੀ ਹੈ ਜਦੋਂ ਕੋਈ ਵੀ ਆਪਾਂ ਡਿਜ਼ਾਈਨ ਕਰਦੇ ਹਾਂ, ਉਸ ਤੋਂ ਪਹਿਲਾਂ ਦੇਖਦੇ ਹਾਂ ਉਹ 'ਚ ਕਿਹੜੀ ਸਾਨੂੰ ਸਟਰੈਂਥ ਚਾਹੀਦੀ ਹੈ। ਟੈਂਸਾਈਲ, ਕੰਪਰੈਸਿਵ ਕਿੰਨੀ ਹੋਣੀ ਚਾਹੀਦੀ ਹੈ। ਠੀਕ ਹੈ, ਸ਼ੇਅਰ ਕਿੰਨੀ ਹੋਣੀ ਚਾਹੀਦੀ ਹੈ। ਅੱਗੇ ਸਟਿਫਨੈਸ। ਇਟ ਇਜ਼ ਐਬਿਲਿਟੀ ਆਫ ਮੈਟਲ ਟੂ ਰਜਿਸਟ, ਐਬਿਲਿਟੀ ਹੈ ਮੈਟਲ ਦੀ ਉਹਨੂੰ ਰੋਕਣ ਵਾਸਤੇ ਡੀਫੋਰਮੇਸ਼ਨ ਅੰਡਰ ਡਿਫਰੈਂਟ ਲੋਡਿੰਗ ਕੰਡੀਸ਼ਨ। ਠੀਕ ਹੈ, ਅੰਡਰ ਅਲੱਗ-ਅਲੱਗ ਲੋਡਿੰਗ ਕੰਡੀਸ਼ਨ 'ਚ। ਠੀਕ ਹੈ, ਦ ਮੋਡੂਲਸ ਆਫ ਇਲਾਸਟਿਸਿਟੀ ਇਜ਼ ਦ ਮੇਜਰ ਆਫ ਸਟਿਫਨੈਸ। ਜਿਹੜੀ ਮੋਡੂਲਸ ਆਫ ਇਲਾਸਟਿਸਿਟੀ ਆ, ਇਹ ਮੇਜਰ ਆਫ ਸਟਿਫਨੈਸ ਦੀ। ਠੀਕ ਹੈ, ਦ ਮੋਡਲ ਆਫ ਇਲਾਸਟਿਸਿਟੀ ਇਜ਼ ਦ ਸਟਰੈਸ ਪਰ ਯੂਨਿਟ ਏ ਸਟ੍ਰੇਨ। ਠੀਕ ਹੈ, ਮੋਡਲ ਆਫ ਇਲਾਸਟਿਸਿਟੀ ਕੀ ਹੁੰਦਾ ਆ? ਸਟਰੈਸ ਪਰ ਯੂਨਿਟ ਸਟ੍ਰੇਨ। ਸਟਰੈਸ ਕੀ ਹੁੰਦੀ ਹੈ? ਸਟਰੈਸ ਹੁੰਦੀ ਹੈ ਲੋਡ ਪਾਉਣ ਏਰੀਆ, ਕਿ ਇੱਕ ਏਰੀਆ 'ਚ ਕਿੰਨਾ ਲੋਡ ਪੈ ਰਿਹਾ। ਅਤੇ ਸਟ੍ਰੇਨ ਕੀ ਹੁੰਦੀ ਹੈ? ਸਟ੍ਰੇਨ ਹੁੰਦੀ ਹੈ ਓਰੀਜਨਲ ਲੈਂਥ ਅਪੋਨ ਡਿਫਲੈਕਸ਼ਨ ਇਨ ਲੈਂਥ। ਠੀਕ ਹੈ, ਓਰੀਜਨਲ ਕੀ ਲੈਂਥ ਆ ਅਤੇ ਡਿਫਲੈਕਸ਼ਨ ਕਿੰਨੀ ਆਈ ਹੈ। ਠੀਕ ਹੈ, ਉਹਨੂੰ ਕਹਿੰਦੇ ਆਪਾਂ ਸਟ੍ਰੇਨ। ਨੈਕਸਟ ਦੇਖੋ ਕੀ ਹੈ? ਇਲਾਸਟਿਸਿਟੀ। ਇਲਾਸਟਿਸਿਟੀ ਕੀ ਹੁੰਦੀ ਹੈ? ਇਟ ਇਜ਼ ਦ ਐਬਿਲਿਟੀ ਆਫ ਦ ਮਟੀਰੀਅਲ ਟੂ ਰੀਗੇਨ ਇਟਸ ਓਰੀਜਨਲ ਸ਼ੇਪ ਆਫਟਰ ਦ ਰਿਮੂਵਲ ਆਫ ਐਕਸਟਰਨਲ ਲੋਡ। ਠੀਕ ਹੈ, ਕਿਸੇ 'ਤੇ ਆਪਾਂ ਲੋਡ ਪਾ ਰਹੇ ਹਾਂ, ਠੀਕ ਹੈ, ਜਿੱਦਾਂ ਰਬੜੀ ਹੁੰਦੀ ਹੈ, ਜਦੋਂ ਆਪਾਂ ਲੋਡ ਪਾਉਂਦੇ ਹਾਂ, ਜਦੋਂ ਆਪਾਂ ਲੋਡ ਹਟਾ ਲੈਂਦੇ ਹਾਂ, ਉਹ ਆਪਣੀ ਰੀਗੇਨ ਕਰ ਲੈਂਦਾ, ਉਸੀ ਪੋਜੀਸ਼ਨ 'ਤੇ ਵਾਪਸ ਆ ਜਾਂਦਾ ਆ। ਠੀਕ ਹੈ, ਉਹਨੂੰ ਆਪਾਂ ਕਹਿੰਦੇ ਹਾਂ ਇਲਾਸਟਿਸਿਟੀ। ਠੀਕ ਹੈ, ਜਿੱਦਾਂ ਆਪਣੀ ਰਬੜ ਦੂਜੀ ਹੁੰਦੀ ਆ, ਠੀਕ ਹੈ, ਉਹਨੂੰ ਕਹਿੰਦੇ ਆਪਾਂ ਇਲਾਸਟਿਸਿਟੀ। ਮਟਿਆਉਣ ਵਾਲੀ ਵੀ ਕਹਿ ਸਕਦੇ ਹਾਂ, ਦੂਜੀ ਵੀ ਹੇਅਰ 'ਤੇ ਜਿਹੜੀ ਆਪਾਂ ਲਗਾਉਂਦੇ ਹਾਂ ਉਹਨੂੰ ਵੀ ਕਹਿ ਸਕਦੇ ਹਾਂ ਰਬੜ, ਉਹਨੂੰ ਆਪਾਂ ਖਿੱਚਦੇ ਹਾਂ। ਠੀਕ ਹੈ, ਉਹ ਪਰ ਆਪਣੀ ਉਸੀ ਪੋਜੀਸ਼ਨ ਥੋੜ੍ਹੀ ਗੇਨ ਕਰ ਲੈਂਦੀ ਹੈ। ਠੀਕ ਹੈ, ਉਹਨੂੰ ਕਹਿੰਦੇ ਆਪਾਂ ਇਲਾਸਟਿਸਿਟੀ। ਠੀਕ ਹੈ, ਜਿਹੜੀ ਐਕਸਟਰਨਲ ਲੋਡ ਆਪਾਂ ਉੱਥੋਂ ਹਟਾ ਲੈਂਦੇ ਹਾਂ। ਦ ਪ੍ਰੋਪਰਟੀ ਇਜ਼ ਡਿਜ਼ਾਇਰੇਬਲ ਫੋਰ ਦੋਜ਼ ਮਟੀਰੀਅਲ ਵਿਚ ਆਰ ਯੂਜ਼ਡ ਇਨ ਟੂਲ ਮਸ਼ੀਨਸ। ਇਹ ਟੂਲ ਅਤੇ ਮਸ਼ੀਨ ਵਿੱਚ ਪ੍ਰੋਪਰਟੀ ਹੁੰਦੀ ਹੈ। ਇਟ ਮੇ ਬੀ ਨੋਟਡ ਦੈਟ ਸਟੇਨਲੈਸ ਸਟੀਲ, ਜਿਹੜਾ ਸਟੇਨਲੈਸ ਸਟੀਲ ਹੁੰਦਾ, ਜਿਹਨਾਂ ਤੁਹਾਨੂੰ ਵਰਨੀਅਰ ਕੈਲੀਪਰ ਜਾਂ ਆਪਣਾ ਮਾਈਕਰੋਮੀਟਰ ਬਣਿਆ ਹੁੰਦਾ ਆ, ਇਜ਼ ਮੋਰ ਇਲਾਸਟਿਕ, ਉਹ ਜ਼ਿਆਦਾ ਇਲਾਸਟਿਕ ਹੁੰਦਾ ਆ ਦੈਨ ਰਬੜ ਨਾਲੋਂ। ਠੀਕ ਹੈ, ਦ ਗ੍ਰੇਟੈਸਟ ਸਟਰੈਸ ਏ ਮੈਟਰ ਕੈਨ ਵਿਦਸਟੈਂਡ ਵਿਦਆਊਟ ਪਰਮਾਨੈਂਟ ਲੌਂਗੇਸ਼ਨ ਇਜ਼ ਨੋਨ ਐਜ਼ ਇਲਾਸਟਿਕ ਲਿਮਿਟ। ਫਿਗਰ ਸ਼ੋ ਦੈਟ, ਦੇਖੋ ਫਿਗਰ ਆ, ਇਹਦੇ ਵਿੱਚ ਇੱਕ ਸਟਰੈਸ ਆ, ਇੱਕ ਸਟ੍ਰੇਨ ਆ, ਕਰਵ ਆ। ਠੀਕ ਆ, ਓ ਬੀ ਰੀਪ੍ਰਜੈਂਟ, ਓ ਬੀ ਜਾਣੀ ਕਿ ਉਹ ਕਿੱਥੇ ਤੁਹਾਡੀ ਇੱਥੇ ਉਹ ਆ, ਓ ਬੀ ਰੀਪ੍ਰਜੈਂਟ ਕਰਦੀ ਹੈ ਇਲਾਸਟਿਕ ਲਿਮਿਟ, ਓ ਏ ਕਰਦੀ ਹੈ ਪ੍ਰੋਪਰੇਸ਼ਨਲੀ ਲਿਮਿਟ, ਹੁਕਸਲਾ ਕਰਦੀ ਹੈ ਬਿਹਾਈਂਡ ਇਲਾਸਟਿਕ ਲਿਮਿਟ ਪਲਾਸਟਿਕ ਡੀਫੋਰਮੇਸ਼ਨ ਵਿਲ ਅਕਰ ਐਂਡ ਈਲਡ ਪੁਆਇੰਟ ਸ਼ੋ ਸਡਨ ਐਕਸਟੈਂਸ਼ਨ। ਠੀਕ ਹੈ, ਅੱਪਰ ਈਲਡ ਪੁਆਇੰਟ ਆ, ਲੋਅਰ ਈਲਡ ਪੁਆਇੰਟ ਆ। ਠੀਕ ਹੈ ਜੀ, ਨੈਕਸਟ ਦੇਖੋ ਕੀ ਹੈ? ਪਲਾਸਟਿਸਿਟੀ। ਪਲਾਸਟਿਸਿਟੀ ਕੀ ਹੁੰਦੀ ਹੈ? ਇਟ ਇਜ਼ ਦ ਪ੍ਰੋਪਰਟੀ ਆਫ ਦ ਮਟੀਰੀਅਲ ਦੈਟ ਇਨੇਬਲ ਦ ਫੋਰਮੇਸ਼ਨ ਆਫ ਪਰਮਾਨੈਂਟ ਡੀਫੋਰਮੇਸ਼ਨ ਇਨ ਦ ਮਟੀਰੀਅਲ। ਠੀਕ ਹੈ, ਇੱਥੇ ਜੇ ਆਪਾਂ ਲੋਡ ਪਾ ਦਿੰਦੇ ਹਾਂ, ਇਹ ਪਰਮਾਨੈਂਟ ਡੀਫੋਰਮੇਸ਼ਨ ਹੋ ਜਾਂਦਾ ਆ। ਠੀਕ ਹੈ, ਪਲਾਸਟਿਕ ਨੂੰ ਜਦੋਂ ਆਪਾਂ ਇਹ ਜਿੱਦਾਂ ਇਲਾਸਟਿਸਿਟੀ ਜੇ ਆਪਾਂ ਉਹਦੇ ਉੱਪਰ ਲੋਡ ਪਾ ਦਿੰਦੇ ਹਾਂ, ਜਦੋਂ ਆਪਾਂ ਲੋਡ ਰਿਮੂਵ ਕਰਦੇ ਹਾਂ, ਉਹ ਆਪਣੇ ਓਰੀਜਨਲ ਪੋਜੀਸ਼ਨ 'ਚ ਆ ਜਾਂਦਾ। ਪਲਾਸਟਿਸਿਟੀ ਕੀ ਹੈ? ਇਹ ਨਹੀਂ ਆਉਂਦੀ। ਠੀਕ ਹੈ, ਇਹ ਪਲਾਸਟਿਕ ਮਟੀਰੀਅਲ ਵਿਲ ਰਿਗੇਨ ਦੈਟ ਸ਼ੇਪ ਵਿਚ ਇਟ ਵਿਲ ਟੇਕ ਅੰਡਰ ਲੋਡ, ਜਿਹੜਾ ਉੱਪਰ ਉਹਦੇ ਲੋਡ ਪਿਆ ਉਸੇ ਸ਼ੇਪ 'ਚ ਰਹਿੰਦੀ ਆ ਉਹ। ਪਲਾਸਟਿਸਿਟੀ ਇਜ਼ ਦ ਰਿਵਰਸ ਆਫ ਇਲਾਸਟਿਸਿਟੀ, ਇਹ ਇਲਾਸਟਿਸਿਟੀ ਦੇ ਉਲਟਾ ਰਿਵਰਸ ਆ। ਠੀਕ ਹੈ, ਦਿਸ ਪ੍ਰੋਪਰਟੀ ਆਫ ਮਟੀਰੀਅਲ ਇਜ਼ ਨੈਸੈਸਰੀ ਫੋਰ ਰੋਲਿੰਗ, ਫੋਰਜਿੰਗ, ਸਟੈਂਪਿੰਗ ਆਪਰੇਸ਼ਨ। ਕਿੱਥੇ ਕਿੱਥੇ ਯੂਜ਼ ਹੁੰਦੀ ਹੈ? ਰੋਲਿੰਗ ਵਾਸਤੇ, ਫੋਰਜਿੰਗ ਵਾਸਤੇ ਅਤੇ ਸਟੈਂਪਿੰਗ ਵਾਸਤੇ। ਠੀਕ ਹੈ, ਰੋਲਿੰਗ ਕੀ ਹੁੰਦੀ ਆ?
ਦੋ ਰੋਲ ਆ ਇੱਥੇ ਇੱਧਰ ਵਰਕ ਆ, ਠੀਕ ਆ। ਮਟੀਰੀਅਲ ਤੁਹਾਡਾ ਜੋਬ ਆ, ਇਹਦਾ ਸਾਈਜ਼ ਘਟਾਉਣ ਵਾਸਤੇ, ਠੀਕ ਆ। ਰੋਲ ਰੋਟੇਟ ਕਰਦੇ ਹੋਣੇ ਆ, ਇਹਨੇ ਇੱਧਰੋਂ ਸਾਈਜ਼ ਉਹਦਾ ਘਟਾ ਕੇ ਉਹਦਾ ਡਾਇਆ ਘਟਾ ਦੇਣਾ, ਠੀਕ ਆ। ਲੈਂਥ ਵਧਾ ਦੇਣੀ, ਠੀਕ ਹੈ। ਫੋਰਜਿੰਗ ਕੀ ਹੁੰਦੀ ਆ, ਮੈਟਲ ਨੂੰ ਗਰਮ ਕਰਕੇ ਉਹਦੇ ਉੱਪਰ ਉਹਦੇ ਉੱਪਰ ਕਲੋਜ਼ ਡਾਈ ਜਾਂ ਓਪਨ ਡਾਈ ਨਾਲ ਉਹਨੂੰ ਉੱਪਰ ਹੈਮਰਿੰਗ ਕਰਨੀ, ਠੀਕ ਹੈ। ਉਸ ਸ਼ੇਪ 'ਚ ਤਿਆਰ ਕਰਨਾ ਜਿਸ ਸ਼ੇਪ ਸਾਨੂੰ ਚਾਹੀਦਾ ਡਾਈ ਹੋਊਗੀ, ਠੀਕ ਹੈ। ਨੈਕਸਟ ਕੀ ਆ, ਡਕਟਿਲਿਟੀ। ਇਟ ਇਜ਼ ਅ ਅਬਿਲਿਟੀ ਆਫ ਦਾ ਮਟੀਰੀਅਲ elongation and deformation, or it is the property of the material by which it can be drawn into wires by the application of tensile force, ਠੀਕ ਹੈ। ਕੋਈ ਮਟੀਰੀਅਲ ਆ, ਠੀਕ ਹੈ, ਉਹਨੂੰ ਆਪਾਂ ਇਸ ਸਾਈਡ ਤੋਂ ਖਿੱਚ ਰਹੇ ਹਾਂ, ਇੱਧਰ ਇਸ ਸਾਈਡ ਤੋਂ ਖਿੱਚ ਰਹੇ ਹਾਂ, ਠੀਕ ਹੈ। ਇਹ ਅਤੇ ਉਹਨੂੰ ਆਪਾਂ ਖਿੱਚ ਕੇ ਲੰਮਾ ਕਰ ਰਹੇ ਹਾਂ, ਠੀਕ ਹੈ, ਲੈਂਥ ਦੀ ਵਧਾ ਰਹੇ ਹਾਂ, ਠੀਕ ਹੈ। ਕਿਸ ਵਾਸਤੇ ਯੂਜ਼ ਹੁੰਦਾ ਇਹ, ਵਾਇਰਸ ਵਾਸਤੇ। ਡਕਟਿਲਿਟੀ ਡਕਟਾਈਲ ਮਟੀਰੀਅਲ ਕਿਸ ਵਾਸਤੇ ਯੂਜ਼ ਹੁੰਦਾ, ਵਾਇਰ ਬਣਾਉਣ ਵਾਸਤੇ, ਠੀਕ ਹੈ। ਦਾ ਡਕਟਾਈਲ ਮਟੀਰੀਅਲ ਮਸਟ ਬੀ ਸਟਰੋਂਗ ਐਂਡ ਪਲਾਸਟਿਕ, ਸਟਰੋਂਗ ਹੁੰਦਾ ਅਤੇ ਪਲਾਸਟਿਕ ਹੁੰਦਾ। ਦਾ ਡਕਟਾਈਲ ਇਜ਼ ਮੇਡ ਬਾਏ ਦਾ ਟਰਮ ਆਫ ਪਰਸੈਂਟੇਜ elongation ਐਂਡ ਪਰਸੈਂਟੇਜ ਰਿਡਕਸ਼ਨ ਇਨ ਏਰੀਆ। ਦਾ ਕਾਮਨ ਡਕਟਾਈਲ ਮਟੀਰੀਅਲ ਇਨ ਇੰਜੀਨੀਅਰਿੰਗ ਪ੍ਰੈਕਟਿਸ ਆਰ ਮਾਈਲਡ ਸਟੀਲ, ਕਾਪਰ, ਐਲੂਮੀਨੀਅਮ, ਟਿਨ ਐਂਡ ਲੀਡ, ਠੀਕ ਹੈ। ਕਿਹੜੇ ਮਟੀਰੀਅਲ ਹੁੰਦੇ ਆ ਡਕਟਾਈਲ ਮਟੀਰੀਅਲ, ਕਿਹੜੇ ਆ, ਮਾਈਲਡ ਸਟੀਲ ਆ, MS ਜਿਹਨੂੰ ਆਪਾਂ ਕਹਿੰਦੇ ਆ, ਕਾਪਰ, ਐਲੂਮੀਨੀਅਮ, ਟਿਨ ਐਂਡ ਲੀਡ, ਠੀਕ ਹੈ। ਨੈਕਸਟ ਦੇਖੋ, ਮੈਲੇਬਿਲਿਟੀ। ਇਟ ਇਜ਼ ਦਾ ਪ੍ਰੋਪਰਟੀ ਆਫ ਦਾ ਮਟੀਰੀਅਲ ਬਾਈ ਵਿਚ ਏ ਮਟੀਰੀਅਲ ਮੇ ਬੀ ਹੈਮਰਡ, ਠੀਕ ਆ। ਮਟੀਰੀਅਲ ਨੂੰ ਆਪਾਂ ਹੈਮਰ ਕਰਦੇ ਹਾਂ, ਰੋਲ ਕਰਦੇ ਇਨਟੂ ਥਿਨ ਸ਼ੀਟ ਵਿਦਾਊਟ ਰੈਪਚਰ, ਠੀਕ ਆ। ਕੋਈ ਵੀ ਮਟੀਰੀਅਲ ਉਹਨੂੰ ਆਪਾਂ ਉੱਪਰ ਹੈਮਰ ਕਰਦੇ ਹਾਂ, ਠੀਕ ਆ। ਉਹਨੂੰ ਹੈਮਰ ਕੁੱਟਦੇ ਜਾਣੀ ਥੋੜ੍ਹਾ ਮਾਰਦੇ ਹਾਂ ਉਹਦੇ ਉੱਪਰ, ਠੀਕ ਆ, ਅਤੇ ਸ਼ੀਟਸ ਬਣਾਉਣ ਨੂੰ ਕੰਮ ਆਉਂਦੀਆਂ, ਠੀਕ ਆ। ਉਹਨੂੰ ਕਹਿੰਦੇ ਆਪਾਂ ਮੈਲੇਬਿਲਿਟੀ, ਠੀਕ ਹੈ। ਮੈਲੇਬਲ ਮਟੀਰੀਅਲ ਸ਼ੁੱਡ ਬੀ ਪਲਾਸਟਿਕ ਬਟ ਨਾਟ ਨੈਸੈਸਰੀ ਟੂ ਬੀ ਸੋ ਸਟਰੋਂਗ, ਠੀਕ ਹੈ। ਪਲਾਸਟਿਕ ਹੋਣਾ ਚਾਹੀਦਾ ਪਰ ਜ਼ਿਆਦਾ ਸਟਰੋਂਗ ਨਹੀਂ ਹੁੰਦਾ, ਠੀਕ ਹੈ, ਹੋਣਾ ਚਾਹੀਦਾ। ਦਾ ਮੈਲੇਬਲ ਮਟੀਰੀਅਲ ਕਾਮਨ ਯੂਜ਼ ਇਨ ਇੰਜੀਨੀਅਰ ਪ੍ਰੈਕਟਿਸ ਆਰ ਲੀਡ, ਕਾਪਰ, ਐਲੂਮੀਨੀਅਮ, ਰੌਟ ਆਇਰਨ, ਠੀਕ ਹੈ। ਕਿੱਥੇ ਯੂਜ਼ ਹੁੰਦਾ ਹੈ ਕਾਪਰ, ਕਿਹੜਾ ਹੁੰਦਾ ਹੈ, ਕਾਪਰ, ਲੀਡ, ਐਲੂਮੀਨੀਅਮ ਅਤੇ ਰੌਟ ਆਇਰਨ ਹੁੰਦੇ ਆ ਮੈਲੇਬਲ ਮਟੀਰੀਅਲ, ਠੀਕ ਹੈ। ਅੱਗੇ ਹੈ ਰੈਜ਼ੀਲੈਂਸ। ਵੈਨ ਏ ਲੋਡ ਇਜ਼ ਅਪਲਾਈਡ ਔਨ ਦਾ ਬੋਡੀ, ਜਦੋਂ ਆਪਾਂ ਅਪਲਾਈ ਕਰਦੇ ਹਾਂ ਲੋਡ ਔਨ ਦਾ ਬੋਡੀ, ਇਟ ਚੇਂਜ ਇਟ ਡਿਮੈਂਸ਼ਨ, ਉਹਦੀ ਜਿਹੜੀ ਡਿਮੈਂਸ਼ਨਸ ਆ ਉਹ ਚੇਂਜ ਹੋ ਜਾਂਦੀ ਹੈ। ਐਂਡ ਔਨ ਦਾ ਰਿਮੂਵਲ ਆਫ ਦਾ ਲੋਡ ਇਟ ਰੀਗੇਨ ਇਟਸ ਓਰੀਜਨਲ ਪੋਜੀਸ਼ਨ, ਅਤੇ ਉਹ ਗੇਨ ਕਰ ਲੈਂਦੀ ਹੈ ਉਹਦੀ ਓਰੀਜਨਲ ਪੋਜੀਸ਼ਨ, ਠੀਕ ਹੈ। ਸੋ ਲੌਂਗ ਹੈਜ਼ ਦਾ ਲੋਡ ਅਪਲਾਈਡ, ਜੇ ਆਪਾਂ ਜ਼ਿਆਦਾ ਟਾਈਮ ਲੋਡ ਰੱਖੀਏ ਤਾਂ ਬੋਡੀ ਸਟੋਰ ਐਨਰਜੀ ਇਟ ਸੈਲਫ, ਅਤੇ ਜਿਹੜੀ ਬੋਡੀ ਆ ਉਹਨੇ ਸਟੋਰ ਕਰ ਲੈਣੀ ਹੈ ਐਨਰਜੀ। ਔਨ ਦਾ ਰਿਮੂਵਲ ਆਫ ਲੋਡ ਦਾ ਸਟੋਰ ਐਨਰਜੀ ਗਿਵਨ ਆਫ, ਠੀਕ ਹੈ। ਜਿਹੜੇ ਆਪਾਂ ਲੋਡ ਹਟਾ ਦਿੰਦੇ ਅਤੇ ਸਟੋਰ ਐਨਰਜੀ ਆ ਉਹ ਆਫ ਹੋ ਜਾਣੀ ਹੈ, ਠੀਕ ਹੈ, ਦੇਣੀ ਬੰਦ ਹੋ ਜਾਣੀ ਹੈ। ਦਾ ਸਟੋਰ ਐਨਰਜੀ ਬਾਏ ਅਪਲਾਈੰਗ ਏ ਲੋਡ ਔਨ ਏ ਬੋਡੀ ਇਜ਼ ਬਿਟਵੀਨ ਦਾ ਲਾਸਟ ਲਿਮਿਟ ਇਜ਼ ਨੋਨ ਐਜ਼ strain energy, ਠੀਕ ਹੈ। ਡਿਊ ਟੂ ਐਕਸਟਰਨਲ ਲੋਡਿੰਗ ਦਾ ਸਟ੍ਰੇਨ ਐਨਰਜੀ ਸਟੋਰਡ ਇਨ ਏ ਬੋਡੀ ਇਨ ਏ ਇਲਾਸਟਿਕ ਲਿਮਿਟ ਹੈਜ਼ ਨੋਨ ਐਜ਼ ਰੈਜ਼ੀਲੈਂਸ, ਠੀਕ ਹੈ। ਡਿਊ ਟੂ ਐਕਸਟਰਨਲ ਲੋਡਿੰਗ ਹੁੰਦੀ ਹੈ, ਜਿਹੜੀ ਸਟ੍ਰੇਨ ਐਨਰਜੀ ਆ ਸਟੋਰਡ ਇਨ ਬੋਡੀ ਇਨ ਦਾ ਇਲਾਸਟਿਕ ਲਿਮਿਟ, ਉਹ ਇਲਾਸਟਿਕ ਲਿਮਿਟ ਦਾ ਸਟੋਰ ਹੋ ਜਾਣੀ ਹੈ, ਅਤੇ ਉਹਨੂੰ ਕਹਿੰਦੇ ਆਪਾਂ ਰੈਜ਼ੀਲੈਂਸ। ਦਾ ਮੈਕਸੀਮਮ ਸਟ੍ਰੇਨ ਐਨਰਜੀ ਸਟੋਰਡ ਇਨ ਏ ਬੋਡੀ ਅਪ ਟੂ ਇਲਾਸਟਿਕ ਲਿਮਿਟ ਇਜ਼ ਨੋਨ ਐਜ਼ ਪ੍ਰੂਫ ਰੈਜ਼ੀਲੈਂਸ, ਠੀਕ ਹੈ। ਅੱਗੇ ਦੇਖੋ, ਬ੍ਰਿਟਲਨੈਸ ਦੇਖੋ ਕੀ ਹੁੰਦੀ ਹੈ। ਇਟ ਇਜ਼ ਦਾ ਪ੍ਰੋਪਰਟੀ ਆਫ ਮਟੀਰੀਅਲ, ਠੀਕ ਹੈ। ਮਟੀਰੀਅਲ ਦੀ ਪ੍ਰੋਪਰਟੀ ਹੈ opposite to ductile or lack of ductile is also called brittleness, although they can take heavy load when applied smoothly but break easily when subjected to shock, ਠੀਕ ਹੈ। ਕੀ ਹੁੰਦਾ ਹੈ, ਇਹ ਹੈਵੀ ਲੋਡ ਨੂੰ ਸਹਿ ਤਾਂ ਸਕਦਾ ਹੈ ਪਰ ਟੁੱਟ ਜਾਂਦਾ ਜੇ ਇੱਕਦਮ ਇਹ 'ਚ ਕੋਈ ਸ਼ੌਕ ਲੱਗੇ, ਠੀਕ ਹੈ। ਇੱਕਦਮ ਜੇ ਆਪਾਂ ਹੈਮਰ ਮਾਰਦੇ ਹਾਂ, ਠੀਕ ਹੈ, ਇਹ ਟੁੱਟ ਜਾਂਦਾ। ਇਹ ਹੁੰਦਾ ਕਾਸਟ ਆਇਰਨ, ਇਹਦੀ ਐਗਜ਼ਾਮਪਲ ਕੀ ਹੈ, ਬ੍ਰਿਟਲਨੈਸ ਦੀ ਕੀ ਐਗਜ਼ਾਮਪਲ ਆ, ਕਾਸਟ ਆਇਰਨ, ਠੀਕ ਹੈ। ਇਹ ਓਪੋਜ਼ਿਟ ਹੁੰਦਾ ਡਕਟਾਈਲ ਦੇ ਜਿੱਦਾਂ ਆਪਾਂ ਨੂੰ ਵਾਇਰ ਬਣਾਉਣ ਨੂੰ ਕੰਮ ਆਉਂਦੀ ਹੈ, ਠੀਕ ਹੈ। ਇਹ ਬ੍ਰਿਟਲ ਹੁੰਦਾ ਆ, ਇਹ ਹੈਵੀ ਲੋਡ ਲੈ ਤਾਂ ਸਕਦਾ ਆ ਵੈਨ ਪਰ ਸਮੂਥ ਹੀ ਬਟ ਬ੍ਰੇਕ ਈਜ਼ਲੀ ਟੁੱਟ ਜਾਂਦਾ ਜਿਹੜੇ ਆਪਾਂ ਇਹਦੇ ਉੱਪਰ ਕੋਈ ਵੀ ਕਰੈਕ ਆ ਜਾਏ ਇਹਨੂੰ ਟੁੱਟ ਜਾਣਾ, ਠੀਕ ਹੈ। ਬ੍ਰਿਟਲ ਉਹਨੂੰ ਕਹਿੰਦੇ ਬ੍ਰਿਟਲਨੈਸ, ਠੀਕ ਹੈ। ਅੱਗੇ ਕੀ ਹੈ, ਟਫਨੈਸ। ਇਟ ਇਜ਼ ਦਾ ਪ੍ਰੋਪਰਟੀ ਆਫ ਦਾ ਮਟੀਰੀਅਲ ਬਾਈ ਵਰਚੂ ਵਿਚ ਇਟ ਰਜਿਸਟ ਦਾ ਟਵਿਸਟਿੰਗ, ਠੀਕ ਹੈ, ਬੈਂਡਿੰਗ ਔਰ ਇਟ, ਠੀਕ ਹੈ। ਕੋਈ ਵੀ ਬੈਂਡ ਹੋਵੇ ਉਹਨੂੰ ਰਜਿਸਟ ਰੋਕਦਾ ਹੈ, ਠੀਕ ਹੈ, ਬੈਂਡ ਕਰਨ ਨੂੰ, ਉਹਨੂੰ ਕਹਿੰਦੇ ਆਪਾਂ ਟਫਨੈਸ। ਇਟ ਇਜ਼ ਦਾ ਪ੍ਰੋਪਰਟੀ ਆਫ ਦਾ ਮਟੀਰੀਅਲ ਵਿਚ ਰਜਿਸਟ ਫਰੈਕਚਰ ਡਿਊ ਟੂ ਹਾਈ ਇੰਪੈਕਟ ਲੋਡ। It is measured by the amount of the energy absorbed by the unit volume of the material when it is subjected to external load up to the point of fracture. This property is desirable in part which are subjected to the shock and impact load, ठीक है। Again next है machinability, property which refer to the relative
ऐसे with which a material can be cut, the machinability of brass is better than steel। ਜਿਹੜੀ machinability brass ਦੀ ਹੈ ਉਹ ਜ਼ਿਆਦਾ better than steel ਤੋਂ। ਠੀਕ ਹੈ। property which refer to relative is a ऐसे with which a material can be cut, ਈਜ਼ਲੀ ਕੱਟ ਹੋ ਜਾਏ। ਠੀਕ ਹੈ। ਇਹਦੀ ਜਿਹੜੀ ਮਸ਼ੀਨਿੰਗ ਆਪਾਂ ਕਰਦੇ ਈਜ਼ਲੀ ਹੋ ਜਾਏ। ਠੀਕ ਹੈ। ਕੱਟ ਹੋ ਜਾਏ ਉਹਨੂੰ ਕਹਿੰਦੇ ਆਪਾਂ ਮਸ਼ੀਨੇਬਿਲਿਟੀ। ਠੀਕ ਹੈ। ਜਿਹੜੀ ਬਰਾਸ ਦੀ ਆ ਉਹ ਜ਼ਿਆਦਾ ਹੁੰਦੀ ਹੈ ਸਟੀਲ ਨਾਲੋਂ। ਨੈਕਸਟ ਹੈਗਾ ਕਰੀਪ। ਕਰੀਪ ਕੀ ਹੁੰਦਾ? ਵੈਨ ਏ ਪਾਰਟ ਇਜ਼ ਸਬਜੈਕਟਿਡ ਟੂ ਕੌਨਸਟੈਂਟ ਸਟ੍ਰੈਸ ਫੋਰ ਏ ਲੌਂਗ ਪੀਰੀਅਡ ਅੰਡਰ ਹਾਈ ਟੈਂਪਰੇਚਰ। ਠੀਕ ਹੈ। ਕਿਸੇ ਵੀ ਮਟੀਰੀਅਲ 'ਤੇ ਕੌਨਸਟੈਂਟ ਸਟ੍ਰੈਸ 'ਤੇ ਲੌਂਗ ਪੀਰੀਅਡ ਕਿੰਨੇ ਟਾਈਮ 'ਤੇ ਹਾਈ ਟੈਂਪਰੇਚਰ 'ਤੇ ਹੋਵੇ ਦਾ ਪਾਰਟ ਵਿਲ ਅੰਡਰਗੋ ਪਰਮਾਨੈਂਟ ਡੀਫੋਰਮੇਸ਼ਨ। ਜਿਹੜਾ ਪਾਰਟ ਆ ਉਹ ਡੀਫੋਰਮੇਸ਼ਨ ਹੋ ਜਾਂਦਾ ਐਂਡ ਲੀਡ ਟੂ ਫ੍ਰੈਕਚਰ। creep is measured in terms of plastic deformation during the certain time. This property is considered while designing steam boil। ਜਿਹੜੇ ਆਪਾਂ ਕਦੋਂ ਦੇਖਦੇ ਹਾਂ? ਜਦੋਂ ਸਟੀਮ ਬੋਇਲ ਡਿਜ਼ਾਈਨ ਕਰਦੇ ਟਰਬਾਈਨ ਐਂਡ ਇੰਟਰਨਲ ਕੰਬਸ਼ਨ ਆਈਸੀ ਇੰਜਨ ਜਿਹੜੇ ਆਪਣੇ ਗੱਡੀਆਂ ਵਿੱਚ ਹੁੰਦੇ ਆ। ਠੀਕ ਹੈ। ਨੈਕਸਟ ਕੀ ਹੈ? ਫਟੀਕ। ਵੈਨ ਏ ਮਟੀਰੀਅਲ ਔਰ ਪਾਰਟ ਇਜ਼ ਸਬਜੈਕਟਿਡ ਟੂ ਫਲਕਚੁਏਟਿੰਗ ਔਰ ਰਿਪੀਟਿੰਗ ਲੋਡ। ਠੀਕ ਹੈ। ਆਪਾਂ ਰਿਪੀਟ ਲੋਡ ਉੱਤੇ ਪਾਉਂਦੇ ਰਹਿੰਦੇ ਹਾਂ। ਠੀਕ ਹੈ। ਲੋਡ ਜਾਂ ਸਟ੍ਰੈਸ ਇਟ ਵਿਲ ਫੇਲ ਐਟ ਸਟ੍ਰੈਸ ਬਿਲੋ ਦਾ ਈਲ ਪੁਆਇੰਟ। ਉਹ ਫਿਰ ਫੇਲ ਹੋ ਜਾਂਦਾ। ਠੀਕ ਹੈ। ਯਾਨੀ ਕਿ ਟੁੱਟ ਜਾਂਦਾ ਹੈ। ਸੱਚ ਟਾਈਪ ਆਫ ਫੇਲੀਅਰ ਇਜ਼ ਨੋਨ ਐਜ਼ ਫਟੀਕ। ਉਹਨੂੰ ਆਪਾਂ ਕਹਿੰਦੇ ਹਾਂ ਫਟੀਕ। ਜਦੋਂ ਕਿਸੇ 'ਤੇ ਆਪਾਂ ਰਿਪੀਟਡ ਬਾਰ ਲੋਡ ਪਾਉਂਦੇ ਹਾਂ। ਠੀਕ ਹੈ। ਫਲੈਕਚੁਏਸ਼ਨ ਯਾਨੀ ਕਿ ਇੱਕਦਮ ਲਗਾਤਾਰ ਨਹੀਂ ਬਾਰ ਪੈਂਦਾ। ਠੀਕ ਹੈ। ਫਲੈਕਚੁਏਟ ਹੋ ਕੇ ਪੈਂਦਾ ਆ। ਇਟ ਬਿਗਨ ਹੈਜ਼ ਏ ਸਮਾਲ ਮਾਈਕਰੋਸਕੋਪਿਕ ਕਰੈਕ ਗਰੋ ਅੰਡਰ ਦਾ ਐਕਸ਼ਨ ਆਫ ਦਾ ਫਲੈਕਚੁਏਸ਼ਨ ਸਟ੍ਰੈਸ। ਮੋਟਰ ਸ਼ਾਫਟ ਗੇਅਰ ਮਸ਼ੀਨ ਪਾਰਟ ਆਰ ਦਾ ਡਿਜ਼ਾਈਨ ਬਾਏ ਦਾ ਕੰਸੀਡਰਿੰਗ ਦਿਸ ਫਿਨੋਮੀਨਾ। ਠੀਕ ਹੈ। ਆਪਾਂ ਕਦੋਂ ਇਹ ਦੇਖਦੇ ਹਾਂ? ਜਦੋਂ ਮੋਟਰ ਸ਼ਾਫਟ ਗੇਅਰਸ ਮਸ਼ੀਨ ਪਾਰਟਸ ਆਪਾਂ ਜਦੋਂ ਡਿਜ਼ਾਈਨ ਕਰਦੇ ਉਦੋਂ ਆਪਾਂ ਦੇਖਦੇ ਹਾਂ। ਠੀਕ ਹੈ। ਨੈਕਸਟ ਕੀ ਆ? ਹਾਰਡਨੈਸ। ਇਟ ਇਜ਼ ਦਾ ਪ੍ਰੋਪਰਟੀ ਆਫ ਦਾ ਮਟੀਰੀਅਲ ਵਿਚ ਇਨੇਬਲ ਇਟ ਟੂ ਵਿਦਸਟੈਂਡ ਇੰਡੈਂਟੇਸ਼ਨ ਪੈਨੀਟੇਸ਼ਨ ਮਸ਼ੀਨਿੰਗ ਸਕ੍ਰੈਚਿੰਗ ਐਕਸਟਰਾ। ਇਟ ਇਜ਼ also ability of the metal to cut the other metal। the hardness of any metal can be determined by any of the following tests। ਠੀਕ ਹੈ। ਕਿਹੜੇ ਟੈਸਟ ਹੁੰਦੇ ਆ? ਰੌਕਵੈਲ, ਵਿਕਰ, ਬ੍ਰੈਨਲ। ਠੀਕ ਹੈ। ਨੈਕਸਟ ਦੇਖੋ ਕੀ ਹੈ? ਇਲੈਕਟ੍ਰੀਕਲ ਪ੍ਰੋਪਰਟੀ। the ability of the material to permit the flow of the electricity through it is one of the important characteristics of the material। ਮਟੀਰੀਅਲ ਦਾ ਇੱਕ ਇਹ ਵੀ ਕਰੈਕਟਰਿਸਟਿਕ ਹੁੰਦਾ ਕਿ ਇਹਦੇ ਵਿੱਚ ਆਪਾਂ ਜਿਹੜੇ ਮੈਟਲ ਦੇ ਵਿੱਚ ਬਿਜਲੀ ਇਲੈਕਟ੍ਰੀਸਿਟੀ ਠੀਕ ਹੈ ਫਲੋ ਕਰ ਸਕਦੇ ਹਾਂ। ਠੀਕ ਹੈ। ਯਾਨੀ ਕਿ ਟ੍ਰਾਂਸਫਰ ਕਰ ਸਕਦੇ ਹਾਂ। ਸਮ ਇੰਪੋਰਟੈਂਟ ਇਲੈਕਟ੍ਰੀਸਿਟੀ ਪ੍ਰੋਪਰਟੀ ਆਰ ਐਕਸਪੈਂਡ ਐਜ਼ ਬਿਲੋ। ਰਜਿਸਟਿਵਿਟੀ ਇਟ ਇਜ਼ ਦਾ ਪ੍ਰੋਪਰਟੀ ਆਫ ਦਾ ਮਟੀਰੀਅਲ ਡਿਊ ਟੂ ਵਿਚ ਰਜਿਸਟਰਸ ਦਾ ਫਲੋ ਆਫ ਦਾ ਇਲੈਕਟ੍ਰੀਸਿਟੀ ਥਰੂ ਇਟ। ਠੀਕ ਹੈ। ਆਰ ਕੀ ਹੈ? ਰਜਿਸਟੈਂਸ ਆਫ ਓਮਸ। ਏ ਕੀ ਹੈ? ਏਰੀਆ ਆਫ ਕੰਡਕਟਰ ਇਨ ਸੈਂਟੀਮੀਟਰ। ਐਲ ਕੀ ਲੈਂਥ ਆਫ ਦਾ ਕੰਡਕਟਰ। ਠੀਕ ਹੈ। ਲੈਂਥ ਆਫ ਦਾ ਕੰਡਕਟਰ ਇਨ ਸੈਂਟੀਮੀਟਰ। ਕੰਡਕਟਿਵਿਟੀ ਕੀ ਹੈ? ਇਟ ਇਜ਼ ਦਾ ਪ੍ਰੋਪਰਟੀ ਆਫ ਦਾ ਮਟੀਰੀਅਲ ਵਿਚ ਅਲਾਓ ਦਾ ਫਲੋ ਆਫ ਦਾ electric current through it। the conductivity sigma is the reciprocal of resistivity। Dielectric strength it shows the insulating capacity of the material against high voltage। if a material having high electric strength can withstand sufficiently high voltage field before the breakdown occur। Thermoelectricity if the two dissimilar metals are joined together। ਦੋ dissimilar यानी कि अलग अलग metal material are joined together and their function are kept at different temperature। one is cold and one is hot। a very small voltage in millivolt will produce this effect is known as thermoelectricity। this effect form the basis of the thermocouple operation। ठीक है। next ਕੀ है? chemical property। before the final selection of the material one must have thorough knowledge about the chemical property of the material। this becomes more important when design part have to be used in chemical plant ships extra। a study of chemical property is also necessary because when a metal come in a contact with another substance they can react with each other and it can lead to chemical deterioration। some of the chemical properties are ਕੀ ਹੈ? chemical property ਕੀ ਹੁੰਦੇ? ਜਦੋਂ ਆਪਾਂ ਕੋਈ ਵੀ ਮਟੀਰੀਅਲ ਆ ਕੋਈ ਉਹਨੂੰ ਬਾਹਰ ਵੀ ਰੱਖ ਦਿੰਦੇ ਹਾਂ ਉਹਨੂੰ ਜੰਗ ਲੱਗ ਜਾਂਦਾ। ਠੀਕ ਹੈ। ਤਾਂ ਆਪਾਂ ਉਹਦੇ ਉੱਪਰ ਪੇਂਟ ਕਰ ਦਿੰਦੇ। ਠੀਕ ਹੈ। ਉਸ ਵਾਸਤੇ ਜੇ ਕੋਈ ਇੱਕ ਮਟੀਰੀਅਲ ਆ ਕੇ ਦੂਜੇ ਨਾਲ ਅਟੈਚ ਹੋ ਜਾਏ। ਠੀਕ ਹੈ। ਉਸ ਵਾਸਤੇ ਉਹ ਗਲਤ ਹੈ ਉਹ। ਠੀਕ ਹੈ। ਉਹਨਾਂ ਜਾਣੀ ਕਿ ਜਿਹੜਾ ਦੋਨੇ ਮਟੀਰੀਅਲ ਆ ਉਹ ਵੇਸਟ ਜਾਣਗੇ। ਕਰੋਸ਼ਨ ਰਜਿਸਟੈਂਟ ਕਰੋਜ਼ਨ ਹੁੰਦਾ ਹੈ ਸਾਡੇ ਜਿਹੜੇ ਜੰਗ ਲੱਗਣਾ। ਠੀਕ ਹੈ। ਕੈਮੀਕਲ ਕੰਪੋਜੀਸ਼ਨ ਆਫ ਦਾ ਮਟੀਰੀਅਲ ਐਂਡ ਐਸਿਡਿਟੀ
extra. Corrosion is a gradual chemical or electrochemical attack by the surrounding on a metal. The metal is converted into oxide. Corrosive media includes acid, bases, salt solution, and atmospheric factory extra. Due to corrosion, the metal lost its ductility, strength, and other useful mechanical properties. ठीक है, किसी को कोई भी प्रॉब्लम होगी मैं तो पूछ लेना इस बारे, ठीक है, ओके, थैंक यू।